ਕਰੀਏ ਦਿਲ ਦੀਆਂ ਗੱਲਾਂ ਦਾ ਮੇਜ਼ਬਾਨ ਕੁਲਮੋਹਨ ਸਿੰਘ ਰਾਜਸਾਂਸੀ ਚੜ੍ਹਦੀਕਲਾ ਟਾਈਮ ਟੀਵੀ ਦੇ ਸਮੂਹ ਦਰਸ਼ਕਾਂ ਨੂੰ ਜੀ ਆਇਆਂ ਆਖਦਾ। ਦਰਸ਼ਕੋ, ਸਿੰਘ ਸਾਹਿਬ ਯੋਗੀ ਹਰਭਜਨ ਸਿੰਘ ਜੀ, ਜਿਨ੍ਹਾਂ ਨੇ ਵਿਦੇਸ਼ ਦੀ ਧਰਤੀ ਤੇ ਜਾ ਕੇ ਮਾਨਵਤਾ ਨੂੰ ਇੱਕ ਪਿਆਰ ਦੇ ਨਾਲ ਨਾਲ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਅਤੇ ਮਨੁੱਖੀ ਸਿਹਤ ਦੀ ਜੋ ਇੱਕ ਐਸੀ ਪ੍ਰਤੀਕਿਰਿਆ ਸੌਂਪੀ, ਉਸ ਪ੍ਰਤੀਕਿਰਿਆ ਨੇ ਉਹਨਾਂ ਦੇ ਪ੍ਰਤੀ ਲੋਕਾਂ ਦੇ ਅੰਦਰ ਇੱਕ ਸ਼ਰਧਾ ਦਾ ਭਾਵ ਪੈਦਾ ਕਰ ਦਿੱਤਾ। ਸਿੰਘ ਸਾਹਿਬ ਯੋਗੀ ਹਰਭਜਨ ਸਿੰਘ ਜੀ, ਉਹਨਾਂ ਦੀ ਜ਼ਿੰਦਗੀ ਬਾਰੇ ਅਸੀਂ ਪਹਿਲਾਂ ਵੀ ਕਈ ਵਾਰੀ ਜ਼ਿਕਰ ਕਰ ਚੁੱਕੇ ਹਾਂ, ਔਰ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿਚਕਾਰ ਭਾਰਤ ਦੀ ਧਰਤੀ ਤੋਂ ਜਾ ਕੇ ਅਮਰੀਕਾ ਦੀ ਧਰਤੀ ਦੇ ਉੱਤੇ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਲਗਭਗ 40 ਦੇ ਕਰੀਬ ਸੈਂਟਰ ਕ੍ਰੀਏਟ ਕਰਕੇ ਅਮਰੀਕਾ ਦੇ ਅੰਦਰ ਅਮਰੀਕਨ ਸਿੱਖਸ ਦੀ ਇੱਕ ਐਸੀ ਉਹਨਾਂ ਨੇ ਤਿਆਰ ਕਰ ਦਿੱਤੀ, ਜਿਹਨੂੰ ਅਸੀਂ ਫੌਜ ਤਾਂ ਨਹੀਂ ਕਹਿ ਸਕਦੇ, ਲੇਕਿਨ ਮਨੁੱਖੀ ਜੀਆਂ ਦੀ ਖਾਸਿਆਂ ਦੀ ਇੱਕ ਐਸੀ ਉਹਨਾਂ ਨੇ ਪਰੰਪਰਾ ਚਲਾ ਦਿੱਤੀ, ਜਿਹਦੇ ਨਾਲ ਅੱਜ ਵੀ ਉਹਨਾਂ ਦੇ ਸੰਸਾਰ ਦੇ ਜਾਣ ਤੋਂ ਬਾਅਦ ਵੀ ਨਿਰੰਤਰ ਰੂਪ ਦੇ ਵਿਚਕਾਰ ਉਹ ਚੀਜ਼ ਚੱਲ ਰਹੀ ਹੈ। ਅੱਜ ਜਿਹੜੇ ਸ਼ਖਸੀਅਤ ਨਾਲ ਤੁਹਾਨੂੰ ਰੂਬਰੂ ਕਰਾਉਣ ਜਾ ਰਹੇ ਹਾਂ, ਅਸੀਂ ਕਈ ਵਾਰੀਆਂ ਗੱਲਾਂ ਕੀਤੀਆਂ ਨੇ। ਭਾਈ ਸਤਪਾਲ ਸਿੰਘ ਜੀ ਮੇਰੇ ਨਾਲ ਨੇ, ਜਿਹੜੇ ਕਿ ਰਿਸ਼ਤੇ ਦੇ ਵਿਚਕਾਰ ਉਹਨਾਂ ਦੇ ਦਾਮਾਦ ਲੱਗਦੇ ਨੇ, ਭਾਈ ਸਤਪਾਲ ਸਿੰਘ ਜੀ, ਔਰ ਦੂਜੇ ਪਾਸੇ ਸਾਡੇ ਨਾਲ ਹਰੀ ਸਿੰਘ ਜੀ ਖਾਲਸਾ, ਜਿਹੜੇ ਭਾਈ ਹਰੀ ਸਿੰਘ ਜੀ ਖਾਲਸਾ ਸਾਡੇ ਨਾਲ ਜੁੜੇ ਨੇ, ਉਹ ਸਾਡੇ ਨਾਲ ਜੁੜ ਰਹੇ ਨੇ, ਉਹ ਅਮਰੀਕਨ ਸਿੱਖਾਂ ਦੇ ਵਿੱਚੋਂ ਨੇ। ਔਰ ਭਾਈ ਸਤਪਾਲ ਸਿੰਘ ਜੀ ਜਿਹੜੇ ਨੇ ਸਿੰਘ ਸਾਹਿਬ ਯੋਗੀ ਭਜਨ ਹੋਰਾਂ ਦੇ ਨਜ਼ਦੀਕੀ ਰਿਸ਼ਤੇਦਾਰੀ ਦੇ ਨਾਲ ਨਾਲ ਉਹਨਾਂ ਦੇ ਪੈਰੋਕਾਰ ਬਣ ਕੇ ਸੇਵਾਵਾਂ ਦੇ ਵਿੱਚ ਸਮਰਪਣ ਹੋ ਕੇ ਜਿਹੜੀ ਮਸ਼ਾਲ ਉਹ ਜਗਾ ਗਏ ਸਨ, ਉਸ ਮਸ਼ਾਲ ਨੂੰ ਨਿਰੰਤਰ ਅੱਗੇ ਵਧਾ ਰਹੇ ਨੇ। ਭਾਈ ਸਤਪਾਲ ਸਿੰਘ ਜੀ, ਭਾਈ ਸਾਹਿਬ ਹਰੀ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਇਸ ਤੋਂ ਪਹਿਲਾਂ ਕਿ ਗੱਲਬਾਤ ਦਾ ਸਿਲਸਿਲਾ ਜਾਰੀ ਕਰੀਏ, ਮੈਂ ਵਿਊਅਰਸ ਨੂੰ ਦੱਸਣਾ ਚਾਹੁੰਦਾ ਕਿ ਭਾਈ ਹਰੀ ਸਿੰਘ ਖਾਲਸਾ ਜਿਹੜੇ ਨੇ ਇਹ ਸੈਂਟਰਲ ਅਮਰੀਕਾ ਦੇ ਵਿਚਕਾਰ ਕੋਸਟਾ ਜਗ੍ਹਾ ਜਿਹੜੀ ਹੈ ਉਹਦੇ ਨਾਲ ਸੰਬੰਧਿਤ ਨੇ, ਔਰ ਹਾਲਾਂਕਿ ਟੈਕਨੀਕਲੀ ਉਹਨਾਂ ਦੇ ਉੱਤੇ ਇੰਟਰਨੈਟ ਦੀ ਥੋੜੀ ਜਿਹੀ ਪ੍ਰੋਬਲਮ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਉਪਰਾਲਾ ਕਰਕੇ ਅੱਜ ਸਾਡੇ ਨਾਲ ਇੰਟਰਵਿਊ ਦੇਣ ਵਾਸਤੇ ਜਿਹੜੀ ਸਾਡੀ ਰਿਕੁਐਸਟ ਸੀ ਭਾਈ ਸਤਪਾਲ ਸਿੰਘ ਜੀ ਦੇ ਰਾਹੀਂ, ਉਸ ਰਿਕੁਐਸਟ ਨੂੰ ਉਹਨਾਂ ਨੇ ਮੰਨਿਆ। ਔਰ I am thankful to Bhai Hari Singh Ji Khalsa Ji. I am very much thankful to you. You has given us time for interview regarding Yogi Bhajan, because by respect you always remember Singh Sahab Yogi Harbhajan Singh Ji as a Yogi Bhajan. So thank you very much for giving us time. और भाई सतपाल सिंह जी, ਤੁਹਾਡਾ ਵੀ ਬਹੁਤ ਧੰਨਵਾਦ ਕਿ ਤੁਸੀਂ ਅੱਜ ਸਾਨੂੰ ਸਮਾਂ ਦਿੱਤਾ ਹੈ, ਇਹਨਾਂ ਨਾਲ ਗੱਲਾਂ ਬਾਤਾਂ ਕਰਨ ਦਾ ਮੌਕਾ ਬਣਾਇਆ ਹੈ। तो भाई सतपाल सिंह जी, कुछ सानू हरी सिंह जी दे बारे कुछ दसन की कृपालता करो, और या हरी सिंह जी नू कहिए ये दसन ते फिर तुसी उस नू क्लैरीफाई कर देना जिस तरह चाहते। हाँ जी वाहिगुरू जी का खालसा, वाहिगुरू जी की फतेह। Hari Singh, I would like you to start and just talk a little bit about yourself, how you came to Costa Rica and what you do, and then I will translate for you. Waheguru Ji Ka Khalsa, Waheguru Ji Ki Fateh. Thank you so much. This is a wonderful opportunity. As you know, Bhai Satpal Singh Ji, we have been in contact, and about the prospect of Costa Rica as being a favorable location, possibly people who are interested in emigrating to the West. Evidence that things that point to becoming more favorable is just what I felt for years as far as other options. It's the economy is pretty stable. It's a very peaceful country. There's no standing army. It's considered the Switzerland of the Americas. They have a stable government for many years. The people are very friendly. The religious freedom is exceptional. Racism is virtually non-existent. So how I came here was initially on vacation
many years ago when I was a surfer, very active in surfing the ocean. And I also had a background in real estate, and I discovered that there was a good buying opportunity on a specific area. And so I only had a little money, but it was very inexpensive at the time, and it looked like a great opportunity. It looked like a can't miss. And as a result, I bought a small piece of property, and by goodness grace, I've been pretty much living here ever since. Bhai Satpal Singh ji, ਹਾਂਜੀ ਹਾਂਜੀ ਇਹਨੇ ਦੱਸਿਆ ਕਿ ਜਿਹੜਾ ਕੋਸਟਾ ਰੀਕਾ ਹੈ ਸੈਂਟਰਲ ਅਮਰੀਕਾ 'ਚ ਇਹ ਇੱਕ ਬੜਾ ਹੀ ਬਹੁਤ ਖੂਬਸੂਰਤ ਮੁਲਕ ਹੈ ਕੋਈ ਬੜੀ ਸਟੇਬਲ ਸਰਕਾਰ ਹੈ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਕੁਛ ਨਹੀਂ ਤੇ ਕਾਫੀ ਸਾਲ ਪਹਿਲੇ ਜੋ ਮੈਨੂੰ ਜਾਣਕਾਰੀ ਹੈ ਇਹਨੂੰ ਉੱਥੇ 15 ਸਾਲ ਤੋਂ ਉੱਤੇ ਹੋ ਗਏ ਨੇ ਤੇ ਕੋਸਟਾ ਰੀਕਾ ਇਹਨੇ ਗੁਰੂ ਰਾਮਦਾਸ ਨਿਵਾਸ ਕਰਕੇ ਇਹਨੇ ਜਗ੍ਹਾ ਖਰੀਦੀ ਹੈ ਤੇ ਉੱਥੇ ਆਪਣਾ ਐਗਰੀਕਲਚਰ ਖੇਤੀਬਾੜੀ ਵੀ ਕਰਦਾ ਹੈ अपना मेडिटेशन के कोर्सेज भी सिखाता है तो कहता भाई मैं इत्थे बड़ा खुश हाँ now I like to ask Bhai Hari Singh ji, Bhai Satpal Singh ji has told something about you because he knows very much about you, but I like to ask you one question if you can hear me properly. How you come close to Yogi Bhai? Well, that is a wonderful, beautiful. It can take some time. Basically, I'm a child of the '60s. I grew up during the '60s in the U.S. We were very much anti-war, anti-Vietnam War, so forth and so on. And at that time, I was given a book written by a student of Guruji. I'm not sure if you're familiar, but it was a wonderful book. It's Miraculous was the name. And I had always felt that the traditional Western religions were, they had become a certain way. They were lacking. They were two-dimensional. They didn't include the reality of the universe. And so, this kind of set me on my path. It opened my eyes to the physical cosmos. And then as things happened during the 70s, I got caught up in the party generation, and eventually it led me into a bad place. And I had to go seek a therapist physically to get my health back. And when I finished with them, they referred me to two people, two separate names. One was a psychiatrist, and I was familiar with psychiatrists, and I knew that wasn't going to issue. And the other one had an Indian-sounding name, and this turned out to be one of Yogi Ji's students who had been sent to Boston to open an ashram and a yoga center, a Kundalini yoga center. And by God's grace, I went and an introduction with him, and he set me down and showed me some breathing movements. Right away, the consciousness in my third eye, my Ajni Kriya, seemed to be opening, and that led me on the path to yoga. And fortunately, unfortunately, in the early days, I loved the physical exercise. It was helpful. But I wasn't practicing the final component of a class, which they introduced meditation, which is usually from Guru Granth Sahib. I avoided it because it was too foreign for me in those early days. So 8-9 years went by, and I couldn't quite absolve myself of the addiction issue. And finally, I ended up in a hospital, and they sent me, I recovered, and I started practicing what they have called a 12-step program. Very good program for addiction. And I started going to meetings, and I went
to over a year and a half, and I climbed the steps. You work one step with the group, and then you do others. Finally, I got to step number 11, which meant that, and at that point, I heard a voice, and it seemed, I never met the man, but it said to me, and you've been avoiding it. And that kind of woke me up. And then I started going to international events, and eventually I moved into the ashram in Millis in Massachusetts. And I finally, 10, 12 years later, I went on my first trip to go the Harinanda Sahib in India with my teacher and 150 other students. And that completely woke me up to that aspect of myself as well. So, but Bhai Satpal Singh ji, here Hari Singh ji, I like to request Bhai Satpal Singh ji to, because we have a lot of Punjabi listeners, they can understand. No, many listeners can understand your language too. But Bhai Satpal Singh ji will help me. So we can convey the message through him, your message through him, how you met Yogi Bhajan. तो मैं जिद्दां तुहानूं बेनती कीती भाई सतपाल सिंह जी कि हुण इन्हां दा जिहड़ी पहली मिलनी है योगी भजन जी दे नाल वो किद्दां हुंदी है जिहदे बारे इन्हां ने हुणे जिक्र कीता है ते जे संक्षेप विच तुसीं दर्शकां पंजाबी विच दस दिओ तां मैं समझदा कि तुहाडा भी साडी इस इंटरव्यू दे विचकार बड़ा वड्डा योगदान बनेगा जी कुलमोहन सिंह राजासांसी जी हरी सिंह ने कहा भी ये पहले 60 से जिवें तुहानूं पता है अमरीका 'च बड़ी मन की शांति नहीं सी बड़ी हिप्पी मूवमेंट चल रहा सी ते अर्ली 70s 'च ये बॉस्टन 'च आश्रम 'च गया उत्थे योगी जी का एक कोई स्टूडेंट इनू मिलिया बॉस्टन 'च उन्हें इनू दसिया भी तू इस तरह कर ये नशा भी करता सी उस वक्त सारे हिप्पी करते सी ते ये कहता भी मैनू जब आश्रम 'च मैं गया उन्होंने फिर मैनू मैਡੀਟੇਸ਼ਨ का दसिया मैਡੀਟੇਸ਼ਨ इन्हें जिक्र किया भी सारी गुरु ग्रंथ साहब चों जिहड़ी भी मैਡੀਟੇਸ਼ਨ इन्हें इनू दसी उन्होंने ये उहदे नाल जुड़िया उहदे नाल प्रभावित होया फिर कहता बई मैं उत्थे ही रहा बॉस्टन 'च और मैनू ये बारे थोड़ा बहुत पता है सो मैं अपने वालों भी तुहानूं दसना तो ये बॉस्टन 'च काफ़ी साल रहा आश्रम 'च उस तो बाद फिर योगी जी नाले दरबार साहब श्री दरबार साहब दर्शन करन गया 10 साल बाद कहता मैं उत्थे गया जब मैं आश्रम 'च रहिंदा सी ते जदों ये दरबार साहब गया उस वक्त कहता मैं बिल्कुल ही मतलब सिक्खी नाल जुड़ गया सी मैनू बिल्कुल पता लग गया सी बई सिख धर्म ही जिहड़ा मेरा पाथ है मेरा जिहड़ा जीना और इस दुनिया 'च आना वो सिख धर्म नाल ही जुड़ना तो इन्हें संक्षेप 'च तुहानूं यही दस रहा इन्हें यही कहा है तो कहता हुण मैं बड़ा जिहड़ा भी मैਡੀਟੇਸ਼ਨ करना गुरु ग्रंथ साहब दे नाल योगा भी करता है योगा अपने फिजिकल जो भी अपने हैल्थ आसे सो ये इन्हें संक्षेप 'च वीर जी ये दस्सिया इन्हें अब किस तरीके दे नाल अपनी जिंदगी दे अंदर इस तब्दीली नूं महसूस करदे ने दिस जिहड़ा चेंज आया इन्हां दी जिंदगी दे विच ਉਹਨੂੰ ਕਿਵੇਂ ਮਹਿਸੂਸ ਕਰਦੇ ਨੇ ਜਿਹੜਾ ਇੱਕ ਮਤਲਬ ਇੱਕ ਬੰਦਾ ਨਸ਼ੇ ਦੇ ਵੱਲ ਜਾ ਰਿਹਾ ਹੈ ਉਸ ਨੂੰ ਜੀਵਨ ਦਾ ਆਨੰਦ ਉੱਥੇ ਮਿਲਦਾ ਪਿਆ ਔਰ ਉਸ ਜੀਵਨ ਦੇ ਆਨੰਦ ਤੋਂ ਬਾਅਦ ਗੁਰ ਸ਼ਬਦ ਦੀ ਬਾਣੀ ਦੇ ਨਾਲ ਉਹਦੇ ਜੀਵਨ ਦੇ ਅੰਦਰ ਜਿਹੜਾ ਆਨੰਦ ਪਰਿਵਰਤਨ ਕਰਦਾ ਹੈ ਉਹ ਆਨੰਦ ਕਿਹੋ ਜਿਹਾ ਆਨੰਦ ਉਹਨੂੰ ਪ੍ਰਾਪਤ ਹੋਇਆ ਜਿਹੜਾ ਕਿ ਉਹਨੇ ਸਿੱਖੀ ਸਰੂਪ ਨੂੰ ਧਾਰਨ ਕਰ ਲਿਆ ਇਹ ਜਿਹੜਾ ਚੇਂਜ ਹੈ ਇਹਨੂੰ ਚੇਂਜ ਨੂੰ ਆਪਣੀ ਜ਼ਿੰਦਗੀ 'ਚ ਉਹ ਕਿੱਦਾਂ ਮਹਿਸੂਸ ਕਰਦੇ Hari Singh ji, he is asking that after the addiction or whatever the program you were on, and then you joined the Guru Granth Sahib, you became a Sikh, you met Yogi Harbhajan Singh ji. So how do you feel the change in you from your previous life, which was addiction, and after when you met Yogi ji and when you joined the Sikh Dharam or you connected with the Guru Nanak Sikhi? What is the change? How do you feel the change? Well, there's a saying in this group, 3HO, that drugs are searching for God in the wrong place. And the taking of using of drugs finally led me to a dead end. It led me to the end of the line. This particular in-depth, comprehensive form of yoga where
eventually led me out of it. It led me to connect. It's an ingenious program, especially for Westerners. It may be difficult for Easterners to understand because yoga is controversial in some places. But in the West, in India, it's experience that the Sikhs maybe I just grew up with this wonderful atmosphere, which is foreign in the West. This loving, positive community that just was undeniable. So I owe that in my life. ਭਾਈ ਸਤਪਾਲ ਸਿੰਘ ਜੀ, ਇੱਥੇ ਅਸੀਂ ਇਹਨਾਂ ਕੋਲੋਂ ਜਿਹੜਾ ਅਸੀਂ ਲੈ ਰਹੇ ਹਾਂ, ਜੋ ਇਹਨਾਂ ਕੋਲੋਂ ਅਸੀਂ ਇਹ ਜੋ ਇਹਨਾਂ ਦੇ ਚੇਂਜ ਆਇਆ ਵੇ, ਮੈਂ ਇਸ ਤੋਂ ਪਹਿਲਾਂ ਕਿ ਤੁਹਾਡੇ ਕੋਲੋਂ ਚੇਂਜ ਬਾਰੇ ਜਾਣਕਾਰੀ ਲਵਾਂ, ਇੱਥੇ ਮੈਂ ਆਪਣੇ ਵਿਊਅਰ ਨਾਲ ਗੱਲ ਕਰਨਾ ਚਾਹਾਂਗਾ। ਵਿਊਅਰ, ਅੱਜ ਸਾਡੇ ਨਾਲ ਸਰਦਾਰ ਭਾਈ ਹਰੀ ਸਿੰਘ ਜੀ ਖਾਲਸਾ, ਜਿਹੜੇ ਕਿ ਕੋਸਟਾ ਰੀਸਾ ਸੈਂਟਰਲ ਅਮਰੀਕਾ ਤੋਂ ਜੁੜੇ ਨੇ। ਇਹ ਉਹ ਸ਼ਖਸੀਅਤ ਹੈ ਜਿਹੜੇ ਕਿ ਯੋਗੀ ਭਜਨ ਨੂੰ ਮਿਲਣ ਤੋਂ ਬਾਅਦ ਜ਼ਿੰਦਗੀ ਦੇ ਵਿਚਕਾਰ ਨਸ਼ਾ ਕਰਦੇ ਸਨ। ਉਹ ਨਸ਼ਾ ਇਹਨਾਂ ਦੀ ਜ਼ਿੰਦਗੀ ਨੂੰ ਖਾ ਰਿਹਾ ਸੀ। ਹੁਣ ਇਹ ਗੁਰਬਾਣੀ ਦੇ ਉਸ ਵਿਸ਼ੇ ਨਾਲ ਜੁੜ ਚੁੱਕੇ ਨੇ ਜਿਨ੍ਹਾਂ ਯੋਗੀ ਭਜਨ ਹੋਰਾਂ ਨੇ ਇਹਨਾਂ ਨੂੰ ਸਿੱਖੀ, ਸਿਮਰਨ, ਸੇਵਾ ਦੇ ਨਾਲ ਜੋੜਿਆ ਔਰ ਕਿਰਤ ਨਾਲ ਜੋੜਿਆ, ਗੁਰੂ ਨਾਨਕ ਦੇ ਸਿਧਾਂਤ ਨਾਲ ਜੋੜਿਆ, ਨਾਮ ਜਪੋ, ਵੰਡ ਛਕੋ, ਕਿਰਤ ਕਰਕੇ ਖਾਓ, ਔਰ ਉਸ ਨਾਲ ਜੋੜਿਆ। ਔਰ ਦਰਬਾਰ ਸਾਹਿਬ ਦੀ ਧਰਤੀ ਤੇ ਪੈਰ ਧਰਦਿਆਂ ਹੀ ਯੋਗੀ ਭਜਨ ਹੋਰਾਂ ਨੇ ਜਿਹੜੀ ਬਾਂਹ ਫੜੀ ਸੀ, ਉਸ ਬਾਂਹ ਨੂੰ ਉਹਨਾਂ ਨੇ ਆਪਣੇ ਆਪ ਨੂੰ ਸਮਰਪਣ ਕਰਤਾ ਪੂਰੀ ਤਰੀਕੇ ਦੇ ਨਾਲ। ਔਰ ਅੱਜ ਤੁਸੀਂ ਦੇਖ ਰਹੇ ਹੋ ਦਸਤਾਰ ਨਾਲ, ਕੇਸਾਂ ਦੇ ਨਾਲ ਉਹ ਆਪਣੇ ਆਪ ਨੂੰ ਸਨਮਾਨਿਤ ਔਰ ਆਪਣੇ ਆਪ ਨੂੰ ਬੜਾ ਪਿਆਰ ਵਾਲਾ ਔਰ ਗਰਵ ਮਹਿਸੂਸ ਕਰ ਰਹੇ ਹਨ। ਅਗਰ ਤੁਹਾਡੇ ਕੋਲ ਵੀ ਜ਼ਿੰਦਗੀ ਦਾ ਕੋਈ ਤਜਰਬਾ ਹੈ ਔਰ ਸਾਂਝਾ ਕਰਨਾ ਚਾਹੁੰਦੇ ਹੋ ਤੇ ਚੜ੍ਹਦੀ ਕਲਾ ਟਾਈਮ ਟੀਵੀ ਦੀ ਸਕਰੀਨ ਦੇ ਉੱਤੇ ਪਦਮ ਸ਼੍ਰੀ ਸਰਦਾਰ ਜਗਜੀਤ ਸਿੰਘ ਜੀ ਦਰਦੀ ਹੋਰਾਂ ਦਾ ਈਮੇਲ ਐਡਰੈਸ ਆ ਰਿਹਾ, ਉੱਥੇ ਆਪਣਾ ਨਾਮ ਤੇ ਫੋਨ ਨੰਬਰ ਪਾਓ। ਅਗਰ ਆਪ ਜੀ ਮੇਰੇ ਨਾਲ ਸੰਪਰਕ ਕਰਨਾ ਚਾਹੁੰਦੇ ਹੋ, ਕੁਲਮੋਹਨ ਸਿੰਘ ਰਾਜਾਸਾਂਸੀ +1 604 783 2331 604 783 2331 ਦੇ ਉੱਤੇ ਆਪ ਜੀ ਕੇਵਲ ਮੈਨੂੰ WhatsApp ਕਾਲ ਜਾਂ WhatsApp ਮੈਸੇਜ ਕਰ ਸਕਦੇ ਹੋ। ਸੱਚ ਜਾਣਿਓ, ਮੈਂ ਆਪ ਜੀ ਨੂੰ ਸੰਪਰਕ ਕਰਾਂਗਾ ਔਰ ਉਸ ਤੋਂ ਬਾਅਦ ਮੈਂ ਵਿਸ਼ਵਾਸ ਨਾਲ ਕਹਿ ਸਕਦਾ ਕਿ ਤੁਹਾਡਾ ਤਜਰਬਾ, ਤੁਹਾਡਾ ਐਕਸਪੀਰੀਅੰਸ ਦੁਨੀਆ ਨਾਲ ਸ਼ੇਅਰ ਕਰਨਾ ਮੇਰਾ ਵੀ ਬੜਾ ਵੱਡਾ ਫਰਜ਼ ਹੋਏਗਾ। ਸੋ ਵਧਾਂਗੇ ਹਰੀ ਸਿੰਘ ਖਾਲਸਾ ਜੀ ਦੇ ਨਾਲ ਗੱਲਬਾਤ ਦਾ ਸਿਲਸਿਲਾ ਜਾਰੀ ਰੱਖਦੇ ਹੋਏ ਔਰ ਨਾਲ ਹੀ ਭਾਈ ਸਤਪਾਲ ਸਿੰਘ ਜੀ, ਜਿਹੜੀ ਕਿ ਗੱਲ ਹੁਣੇ ਹਰੀ ਸਿੰਘ ਖਾਲਸਾ ਜੀ ਨੇ ਕੀਤੀ ਹੈ, ਉਹਦਾ ਜਿਹੜਾ ਨਿਚੋੜ ਹੈ ਸਾਡੇ ਨਾਲ ਸਾਂਝਾ ਕਰ। ਹਾਂਜੀ, ਇਸ ਤਰ੍ਹਾਂ ਇਹਨੇ ਕਿਹਾ ਜੀ ਤੁਸੀਂ ਚੇਂਜ ਦੇ ਬਾਰੇ, ਬਦਲਾਅ ਦੇ ਬਾਰੇ ਪੁੱਛਿਆ। ਇਹ ਕਹਿੰਦਾ ਵੀ ਮੈਂ ਜਦੋਂ ਨਸ਼ਾ ਕਰਦਾ ਸੀ ਤਾਂ ਮੈਂ ਰੱਬ ਨੂੰ ਗਲਤ ਜਗ੍ਹਾ ਢੂੰਡ ਰਿਹਾ ਸੀ। ਰੱਬ ਉੱਥੇ ਨਹੀਂ ਮੈਨੂੰ ਮਿਲਿਆ, ਨਸ਼ੇ 'ਚ ਨਹੀਂ ਮਿਲਿਆ। ਪਰ ਜਦੋਂ ਮੈਂ ਗੁਰਬਾਣੀ ਨਾਲ ਜੁੜਿਆ, ਜਦੋਂ ਮੈਂ ਦਰਬਾਰ ਸਾਹਿਬ ਗਿਆ, ਜਦੋਂ ਮੈਂ ਸੰਗਤ 'ਚ ਆਇਆ, ਆਪ ਜੀ ਦੀ ਜਾਣਕਾਰੀ ਅਸੀਂ ਯੋਗੀ ਜੀ ਦੇ ਕੈਂਪ ਲੱਗਦੇ ਨੇ, ਨਿਊ ਮੈਕਸੀਕੋ ਲੱਗਦੇ ਸੀ ਜਦੋਂ ਯੋਗੀ ਜੀ ਜ਼ਿੰਦਾ ਸੀ। ਤੇ ਹੁਣ ਵੀ ਉਹ ਕੰਮ ਜਿਹੜਾ ਅਸੀਂ ਕੈਂਪਾਂ ਦਾ ਪੈਂਡੈਮਿਕ ਕਰਕੇ ਥੋੜਾ ਰੁਕਿਆ, ਪਰ ਜਿਹੜੀ ਸਾਧ ਸੰਗਤ 'ਚ ਆਇਆ ਹੈ, ਕਹਿੰਦਾ ਉਹ ਸਾਧ ਸੰਗਤ 'ਚ ਮੈਨੂੰ ਬੜਾ ਫਾਇਦਾ, ਜੋ ਮੈਂ ਦੂਜੇ ਪਾਸੇ ਲੱਗਿਆ ਸੀ, ਨਸ਼ੇ ਦੇ ਤਰਫ ਲੱਗਿਆ ਸੀ, ਉਹ ਮੈਂ ਗਲਤ ਰਾਹ ਤੇ ਸੀ। ਉਹ ਉਸ ਪਾਸੇ ਮੈਨੂੰ ਰੱਬ ਨਹੀਂ ਮਿਲਣਾ ਸੀ, ਨਾ ਮਿਲਿਆ ਮੈਨੂੰ ਰੱਬ। ਪਰ ਜਦੋਂ ਮੈਂ ਗੁਰਬਾਣੀ ਨਾਲ ਜੁੜਿਆ, ਜਦੋਂ ਮੈਂ ਸਾਧ ਸੰਗਤ 'ਚ ਆਇਆ, ਜਦੋਂ 3HO ਇੱਕ ਸਾਡਾ ਪ੍ਰੋਗਰਾਮ ਹੈ 3HO ਦਾ, ਉਸ ਦੇ ਵਿੱਚ ਆਇਆ, ਇਹ ਨਿਊ ਮੈਕਸੀਕੋ ਵੀ ਆਇਆ, ਕਾਫੀ ਇਹਨੇ ਕੋਰਸਿਸ ਵੀ ਅਟੈਂਡ ਕੀਤੇ। ਉਦੋਂ ਕਹਿੰਦਾ ਵੀ ਮੇਰੀ ਜਿਹੜੀ ਗੁਰਬਾਣੀ ਨਾਲ ਮੇਰਾ ਜੁੜਨਾ ਜਿਹੜਾ ਹੈ, ਉਹਦੇ ਨਾਲ ਮੈਨੂੰ ਬਦਲਾਵ ਆਇਆ ਤੇ ਹੁਣ ਮੈਂ ਬੜਾ ਚੰਗਾ ਫੀਲ ਕਰਨਾ ਮੈਂ ਗੁਰਬਾਣੀ ਨਾਲ ਜੁੜਿਆ। ਅੱਜ ਇਹ ਮੇਰੇ ਖਿਆਲ ਘੱਟ ਤੋਂ ਘੱਟ ਇਹਨੂੰ 30-35 ਸਾਲ ਤੋਂ ਜ਼ਿਆਦਾ ਹੋ ਗਏ ਨੇ ਗੁਰਬਾਣੀ ਨਾਲ ਜੁੜੇ, 40 ਸਾਲ ਹੋ ਗਏ ਨੇ ਮੇਰੇ ਖਿਆਲ ਨਾਲ। ਤੇ ਗੁਰਬਾਣੀ ਦੀ ਮੈਡੀਟੇਸ਼ਨ ਉੱਥੇ ਕਰਦਾ ਹੈ, ਲੋਕਾਂ ਨੂੰ ਵੀ ਗੁਰਬਾਣੀ ਨਾਲ ਜੋੜਦਾ ਹੈ ਕੋਸਟਾ ਰੀਕਾ 'ਚ। ਔਰ ਆਪ ਦੀ ਜਾਣਕਾਰੀ ਵਾਸਤੇ, ਆਪ ਦੇ ਦਰਸ਼ਕਾਂ ਦੀ ਜਾਣਕਾਰੀ ਵਾਸਤੇ ਮੈਂ ਦੱਸ ਦਿਆਂ ਕਿ ਇਹ ਉੱਥੇ ਇਕੱਲਾ ਹੀ 1.25 ਲੱਖ ਹੈ। ਸੋ ਮੈਨੂੰ ਵੀ ਇਹਨੇ ਉੱਥੇ ਸੱਦਿਆ ਹੈ, ਸਰਦਾਰ ਭੇਜਿਆ ਹੈ, ਤੇ ਮੈਂ ਵੀ ਜਾਵਾਂਗਾ ਇਹ ਪੈਂਡੈਮਿਕ ਖਤਮ ਹੋਣ ਤੋਂ ਬਾਅਦ, ਥੋੜ੍ਹਾ ਜਿਹਾ ਘੱਟ ਹੋ ਜਾਏ। ਉੱਥੇ ਕਹਿੰਦਾ ਵੀ ਲੋਕਾਂ ਨੂੰ ਬੜੀ ਜਿਹੜੀ ਉੱਥੇ ਅੱਜ ਬੜੀ ਲੋੜ ਹੈ, ਲੋਕਾਂ ਨੂੰ ਉੱਥੇ ਕੋਸਟਾ ਰੀਕਾ 'ਚ, ਸੈਂਟਰਲ ਅਮਰੀਕਾ 'ਚ, ਕਿ ਜਿਵੇਂ ਕਿ ਅਮਰੀਕਾ 'ਚ ਨਸ਼ਿਆਂ ਦਾ ਦੌਰ ਆਇਆ, ਹੋਰ ਕਈ ਮੁਲਕਾਂ 'ਚ ਆਇਆ। ਸੋ ਅੱਜ ਕੋਸਟਾ ਰੀਕਾ 'ਚ ਵੀ ਇਹ ਲੋੜ ਹੈ ਵੀ ਅਸੀਂ ਜਾ ਕੇ ਗੁਰੂ ਸਾਹਿਬ ਦੀਆਂ, ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ ਉਹਨਾਂ ਨਾਲ ਸਾਂਝੀਆਂ ਕਰੀਏ ਤੇ ਉਹਨਾਂ ਦੇ ਜੀਵਨ 'ਚ ਸ਼ਾਇਦ ਸੁਧਾਰ ਆ ਜਾਏ।
ਇਹੀ ਗੱਲ ਜਿਹੜੀ ਹੈ ਆਪਾਂ ਜੇ ਹਰੀ ਸਿੰਘ ਜੀ ਨਾਲ ਗੱਲ ਕਰਦੇ ਹਾਂ, ਮੈਂ ਇੱਕ ਸਵਾਲ ਇਹਨਾਂ ਨੂੰ ਕਰ ਰਿਹਾ ਕਿ ਤੁਸੀਂ ਉਹਦਾ ਫਿਰ ਕਰ ਦੇਣਾ ਜੀ, ਉਹਦਾ ਤਰਜਮਾ ਕਰਕੇ ਦੱਸਣਾ ਜੀ। हाँ जी। भाई हरी सिंह खालसा जी, when you met the concept of साध संगत, can you explain in detail what is the effect of साध संगत made in your life? He's asking when you said that you met 3HO people, you connected with Gurbani, you met the community. What difference, what change did that bring in you? That's an interesting question. It's part of the practice. For me, having sadhana available in the community where I was living in the ashram, there was a very, very big group, but that didn't last long. It quite interesting. Yogi Ji has said everybody knows sadhana, but very few people do it. What happened was people started leaving, coming and going. The ashram was like a swinging door. It was people were coming and then people were leaving and so forth. So things kind of changed. And my issue is mostly has been discipline, self-discipline. But by Guru's grace, it took me many years to do a consistent sadhana because of the damage, possibly the damage of from the drugs. So I had a kind of a swing bipolar situation going. And fortunately, by abstaining, finally the Guru graced me with abstaining totally from the drugs. In doing my practice, my system started getting stronger. And then you asked me about Sadh Sangat. I've been Sangat. I have my own Sadh Sangat here in Costa Rica for many years. And this was what my teacher, my higher consciousness, the Guru himself said for me is what I needed to develop my own self-discipline. And so Satsangat, is my ambition. It's my hope. And if it doesn't happen here in Costa Rica, then I plan to go to India, possibly. And I don't know if this is apropos to the subject matter, but just by coincidence, last night I watched some beautiful programs that are going on in India now to regenerate the deserts back to the way in the ecological system they used to be, and it was so uplifting. Here in Costa Rica, the abundance of fresh air, fresh water, pure water, all the things necessary for agriculture is here. But Indians come here if they are in a good situation of agriculture. मैं आप जी ਨੂੰ ਥੋੜਾ ਜਿਹਾ ਟ੍ਰਾਂਸਲੇਟ ਕਰਕੇ ਦੱਸ ਦੇਣਾ ਆਪਦੇ ਵਿਊਅਰਸ ਵਾਸਤੇ। ਇਹ ਕਹਿੰਦਾ ਬਈ ਸਾਧ ਸੰਗਤ ਜਦੋਂ ਇਹ ਬੋਸਟਨ 'ਚ ਸੀ, ਆਸ਼ਰਮ 'ਚ ਸੀ, ਉੱਥੇ ਇੱਕ ਯੋਗੀ ਜੀ ਨੇ ਸਾਰੇ ਜਿੰਨੇ ਵੀ ਉੱਥੇ ਸੰਗਤ ਦੇ ਮੈਂਬਰ ਸੀ, ਜਿੱਥੇ ਵੀ ਹੁੰਦੇ ਨੇ, ਜਿੱਥੇ ਸਾਡੇ ਗੁਰੂ ਘਰ ਨੇ, ਗੁਰਦੁਆਰੇ ਨੇ, ਆਸ਼ਰਮ ਨੇ, ਯੋਗਾ ਸੈਂਟਰ ਨੇ, ਉੱਥੇ ਸਵੇਰੇ ਸਾਧਨਾ ਹੁੰਦੀ ਹੈ 4 ਵਜੇ ਤੋਂ ਲੈ ਕੇ 7 ਵਜੇ ਤੱਕ। ਤੇ ਉੱਥੇ ਨਾਮ ਸਿਮਰਨ ਹੁੰਦਾ ਹੈ, ਜਪਜੀ ਸਾਹਿਬ ਦਾ ਪੂਰਾ ਪਾਠ ਹੁੰਦਾ ਹੈ, ਤੇ ਉਹਦੇ ਨਾਲ ਇਹ ਉੱਥੇ ਜੁੜਿਆ। ਉਸ ਤੋਂ ਬਾਅਦ ਕਹਿੰਦਾ ਬਈ ਸਾਧ ਸੰਗਤ ਕੋਸਟਾ ਰੀਕਾ 'ਚ ਜ਼ਿਆਦਾ ਹੈ ਨਹੀਂ ਹੈ, ਪਰ ਮੈਨੂੰ ਜਿਹੜਾ ਡਿਸਪਲਿਨ ਜਿਹੜਾ ਮੈਂ ਗੁਰੂ ਗ੍ਰੰਥ ਸਾਹਿਬ ਨਾਲ ਜੁੜਿਆ, ਉਹ ਮੈਂ ਅੱਜ ਵੀ ਸਾਧਨਾ ਕਾਇਮ ਰੱਖੀ ਹੈ। ਤੇ ਮੈਂ ਚਾਹੁੰਦਾ ਵਾਂ ਬਈ ਕੋਸਟਾ ਰੀਕਾ ਹੋਰ ਵੀ ਜਿਹੜੇ ਪੰਜਾਬੀ ਭੈਣ ਭਰਾ ਆਉਣ, ਬੜੀ ਵਧੀਆ ਜਗ੍ਹਾ ਹੈ। ਜੇ ਕਹਿੰਦਾ ਸਾਧ ਸੰਗਤ ਦੀ ਮੈਨੂੰ ਹੋਰ ਲੋੜ ਪੈਣੀ ਹੈ, ਤੇ ਮੈਂ ਇਹ ਵੀ ਸੋਚ ਰਿਹਾ ਬਈ ਮੈਂ ਇੰਡੀਆ ਜਾਵਾਂ, ਕੁਝ ਸਾਲ ਉੱਥੇ ਰਹਾਂ। ਇਹਨੇ ਮੇਰੇ ਨਾਲ ਵੀ ਕਾਫੀ ਗੱਲ ਕੀਤੀ ਹੈ ਬਈ ਇਹ ਜਾਣਾ ਚਾਹੁੰਦਾ ਹੈ ਅੰਮ੍ਰਿਤਸਰ, ਉੱਥੇ ਗੁਰਬਾਣੀ ਨਾਲ ਜੁੜਨਾ ਚਾਹੁੰਦਾ ਹੈ, ਸ੍ਰੀ ਦਰਬਾਰ ਸਾਹਿਬ ਜਾ ਕੇ ਸੇਵਾ ਕਰਨਾ ਚਾਹੁੰਦਾ ਹੈ, ਸਾਧ ਸੰਗਤ ਦਾ ਲਾਹਾ ਲੈਣਾ ਚਾਹੁੰਦਾ ਹੈ, ਕਿਉਂਕਿ ਸਾਧ ਸੰਗਤ ਕੋਸਟਾ ਰੀਕਾ 'ਚ ਅਜੇ ਨਹੀਂ ਹੈ ਕੁਲਮੋਹਨ ਸਿੰਘ ਰਾਜਾਸਾਂਸੀ ਜੀ। तो ਇਹਦਾ ਇੱਕ ਉਪਰਾਲਾ ਹੈ
ਮੇਰੇ ਨਾਲ ਵੀ ਕਾਫੀ ਡਿਸਕਸ਼ਨ ਹੋਈਆਂ ਨਿੱਦੀਆਂ ਬਈ ਅਸੀਂ ਕੋਸਟਾਰੀਕਾ 'ਚ ਕਿਵੇਂ ਥੋੜ੍ਹੇ ਬਹੁਤ ਉੱਥੇ ਹੈ ਨੇ ਸਿੱਖ, ਬਹੁਤ ਜ਼ਿਆਦਾ ਨਹੀਂ ਹਨ, ਸੈਨ ਹੋਜ਼ੇ ਜਿਹੜੀ ਕੈਪੀਟਲ ਹੈ ਥੋੜ੍ਹੇ ਬਹੁਤ ਸਿੱਖ ਹੈ ਨੇ, ਮੇਰੇ ਖਿਆਲ 8 ਜਾਂ 10 ਘਰ ਹੀ ਨੇ, ਪਰ ਇਹ ਚਾਹੁੰਦਾ ਹੈ ਬਈ ਕੋਸਟਾਰੀਕਾ 'ਚ ਵੀ ਪੰਜਾਬੀ ਭੈਣ ਭਰਾ ਆਉਣ, ਖੇਤੀਬਾੜੀ ਦਾ ਬੜਾ ਅੱਛਾ ਕੰਮ ਹੈ, ਮੁਲਕ ਬੜਾ ਅੱਛਾ ਹੈ, ਤੇ ਕਹਿੰਦਾ ਸਾਧ ਸੰਗਤ ਸਾਨੂੰ ਇੱਥੇ ਵੀ ਡਿਵੈਲਪ ਕਰਨ ਦੀ ਲੋੜ ਹੈਗੀ ਹੈ। ਭਾਈ ਸਤਪਾਲ ਸਿੰਘ ਜੀ ਬੜਾ ਡੈਫਥ ਵਿੱਚ ਜਾ ਕੇ ਇਸ ਬੰਦੇ ਨੇ ਸਵਾਲਾਂ ਦੇ ਜਵਾਬ ਦੇਣ ਦੀ ਕੋਸ਼ਿਸ਼ ਕੀਤੀ ਹੈਗੀ ਹੈ, ਔਰ ਬੜੀ ਮੈਂ ਸਮਝਦਾ ਕਿ ਇਹਦੇ ਲਾਈਫ ਦੇ ਅੰਦਰ ਕਾਫੀ ਪਰਿਵਰਤਨ ਹੋ ਗਿਆ, ਤੇ ਅਸੀਂ ਚਾਹੁੰਦੇ ਹਾਂ ਕਿ ਵੀ ਐਸੀਆਂ ਜਿਹੜੀਆਂ ਸ਼ਖਸੀਅਤਾਂ ਨੇ ਇਹਨਾਂ ਨੂੰ ਹੋਰ ਵੱਧ ਤੋਂ ਵੱਧ ਇੰਟਰਵਿਊ ਕੀਤਾ ਜਾਏ, ਤਾਂ ਕਿ ਸਾਡਾ ਜਿਹੜਾ ਸਿੱਖ ਸਮਾਜ ਹੈਗਾ, ਜਾਂ ਜਿਹੜਾ ਅਸੀਂ ਕੌਮੀ ਪੱਧਰ ਤੇ ਅਸੀਂ ਗੱਲ ਕਰਦੇ ਹਾਂ, ਇਹ ਅਮਰੀਕਨ ਸਿੱਖਸ ਜਿਹੜੇ ਨੇ ਜਾਂ ਵਿਦੇਸ਼ਾਂ 'ਚ ਬੈਠੇ ਹੋਏ ਜਿਹੜੇ ਜਿਨ੍ਹਾਂ ਲੋਕਾਂ ਨੇ, ਮੈਂ ਕਿਉਂਕਿ ਸਾਡੀ ਸਿੱਖੀ ਵਿੱਚ ਕਨਵਰਸ਼ਨ ਸ਼ਬਦ ਤਾਂ ਨਹੀਂ ਹੈਗਾ, ਅਸੀਂ ਕਨਵਰਸ਼ਨ 'ਚ ਬਿਲੀਵ ਵੀ ਨਹੀਂ ਕਰਦੇ ਹਾਂ, ਅਸੀਂ ਤਾਂ ਬਿਲੀਵ ਕਰਦੇ ਹਾਂ ਵੇ ਆਫ ਲਾਈਫ ਦੇ ਅੰਦਰ। ਸੋ ਇਹਨਾਂ ਨੇ ਜਿਹੜਾ ਵੇ ਆਫ ਲਾਈਫ ਨੂੰ ਅਡਾਪਟ ਕੀਤਾ ਹੈਗਾ, ਉਹ ਵੇ ਆਫ ਲਾਈਫ ਨੂੰ ਅਪਣਾਇਆ ਆਪਣੀ ਜ਼ਿੰਦਗੀ ਦੇ ਅੰਦਰ। ਇਹਨਾਂ ਦੇ ਕੋਲੋਂ ਇਸ ਵੇ ਆਫ ਲਾਈਫ ਦੇ ਆਉਣ ਤੋਂ ਬਾਅਦ ਜਿਹੜੀ ਚੇਂਜਸ ਨੇ ਉਹਨਾਂ ਦੱਸੀਆਂ ਨੇ। ਅਸੀਂ ਇਹ ਚਾਹੁੰਦੇ ਹਾਂ ਕਿ ਇਹ ਬਾਕੀ ਹਿਊਮੈਨਿਟੀ ਨੂੰ ਕੀ ਸੁਨੇਹਾ ਦੇਣਾ ਚਾਹਣਗੇ ਜਿਹੜਾ ਕਿ ਇਹਨਾਂ ਨੇ ਜ਼ਿੰਦਗੀ 'ਚ ਆਪ ਪ੍ਰਾਪਤ ਕੀਤਾ। Hari Singh ji, he is asking, what message would you like to give, particularly about the path you are on, the Sikh Dharam path, the Sikhi path, the Guru Granth Sahib and Guru Nanak's path, experiencing the teachings of Guru Nanak and experiencing the Guru Shabad. What message would you like to give to the world? Well, from my own personal experience, I've noticed that over the course of many years, probably the most bandied around word that in the English language. I find that most people think they're meditating or pretend to meditate. And oftentimes in a group, you can become, it becomes a social thing. But it wasn't until I actually started practicing, and I find that the specific technology which is taught in 3HO incorporates between all three aspects, the body, the mind, and the spirit. In order to access the spirit, achieve a state of deep meditation, you have to have all three things going, and the body preparing for the meditation is part of the sadhana that we were taught in 3HO. And it's a very, very powerful, probably the quickest way that I know, certainly, to go into a state of meditation, to dovetail directly into a state of meditation. So meditation is what it's all about. But it requires a commitment, it requires discipline, it requires a steady practice, and anything else. It all goes back to the basics, the fundamentals. You want to pray to God, prayer is praying to God, but when you are meditating, God comes into you and gives you the answers. And so, to me, that is the fundamental, the fundamental of the blessing of the teachings of Sri Guru Nanak Sahib in this path. ਹਾਂਜੀ ਕੁਲਮੋਹਨ ਸਿੰਘ ਰਾਜਾਸਾਂਸੀ ਜੀ, ਆਪ ਜੀ ਦੀ ਜਾਣਕਾਰੀ से आप कुछ दर्शक ਤੇ ਸਮਝ ਜਾਂਦੇ ਹੋਣਗੇ ਅੰਗਰੇਜ਼ੀ, ਪਰ ਇਹਨੇ ਸੰਖੇਪ 'ਚ ਤੁਹਾਨੂੰ ਦੱਸਣਾ ਚਾਹਾਂਗਾ। ਇਹ ਕਹਿੰਦਾ ਬਈ ਜਦੋਂ ਤੁਸੀਂ ਸਾਧ ਸੰਗਤ 'ਚ ਗਰੁੱਪ 'ਚ ਮੈਡੀਟੇਸ਼ਨ ਕਰਦੇ ਹੋ ਤੇ ਠੀਕ ਹੈ, ਉਹ ਵੀ ਵਧੀਆ ਹੈ, ਪਰ ਜਦ ਤੱਕ ਤੁਸੀਂ ਆਪਣੇ ਜਾਤੀ ਤੌਰ ਤੇ ਪਰਸਨਲ ਮੈਡੀਟੇਸ਼ਨ ਜਦ ਤੱਕ ਨਹੀਂ ਕਰੋਗੇ ਡਿਸਪਲਿਨ ਨਾਲ, ਕਮਿਟਮੈਂਟ ਨਾਲ, ਤਾਂ ਤੱਕ ਤੁਸੀਂ ਗੁਰੂ ਸਾਹਿਬ ਦੇ ਨਾਲ ਕਨੈਕਸ਼ਨ ਨਹੀਂ ਕਰ ਸਕੋਗੇ। ਤੇ ਪਰਸਨਲ ਮੈਡੀਟੇਸ਼ਨ ਜਿਹੜੀ ਇਹਨੇ ਸਿੱਖੀ ਹੈ ਸਾਧਨਾ ਜਿਹੜੀ, ਉਹ ਕਹਿੰਦਾ ਮੈਂ ਹੁਣ ਕਰਨਾ। ਤੇ ਇਹਦਾ ਮੈਸੇਜ ਇਹੀ ਹੈ ਬਈ ਤੁਸੀਂ ਆਪਣੇ ਆਪ ਨੂੰ ਪਹਿਲੇ ਸਮਝੋ, ਆਪਣੇ ਆਪ ਨੂੰ ਰੱਬ ਨਾਲ ਜੋੜਨ ਦੀ ਕੋਸ਼ਿਸ਼ ਕਰੋ, ਤਾਂ ਹੀ ਤੁਹਾਨੂੰ ਜਿਹੜਾ ਮੈਡੀਟੇਸ਼ਨ ਨਾਮ ਸਿਮਰਨ ਦਾ ਤੁਹਾਨੂੰ ਤਾਂ ਹੀ ਫਾਇਦਾ, ਤਾਂ ਹੀ ਤੁਹਾਨੂੰ ਲਾਭ ਮਿਲੇਗਾ ਜਦੋਂ ਤੁਸੀਂ ਆਪਣੇ ਆਪ ਨੂੰ ਗੁਰੂ ਸਾਹਿਬ ਨਾਲ ਜੋੜੋ।
ਹੁਣ ਮੇਰਾ ਲਾਸਟ ਕੁਐਸਚਨ ਭਾਈ ਸਤਪਾਲ ਸਿੰਘ ਜੀ ਤੁਹਾਡੇ ਲਈ ਦ ਲਾਸਟ ਕੁਐਸਚਨ ਇਜ਼ ਜਿਹੜਾ ਹੈ ਤੁਹਾਡੇ ਭਾਈ ਸਤਪਾਲ ਸਿੰਘ ਜੀ ਤੁਹਾਡੇ ਲਈ ਹੈ, ਕਿਉਂਕਿ ਸਾਡੇ ਕੋਲ ਸਮਾਂ ਸਿਰਫ 2 ਮਿੰਟ ਦਾ ਰਹਿ ਗਿਆ। ਭਾਈ ਸਤਪਾਲ ਸਿੰਘ ਜੀ, ਕਿੰਨੀ ਕੁ ਮੈਂਟਲ ਸੈਟਿਸਫੈਕਸ਼ਨ ਮਹਿਸੂਸ ਹੁੰਦੀ ਹੈ ਜਦੋਂ ਕਿ ਤੁਸੀਂ ਜਿਹੜੇ ਦੂਸਰੇ ਧਰਮਾਂ ਤੋਂ ਲੋਕ ਗੁਰੂ ਨਾਨਕ ਦੀ ਵਿਚਾਰਧਾਰਾ ਦੇ ਨੇੜੇ ਆ ਕੇ, ਗੁਰੂ ਗ੍ਰੰਥ ਸਾਹਿਬ ਦੇ ਨੇੜੇ ਆ ਕੇ ਜਦੋਂ ਸਾਧਨਾ ਦੀ ਗੱਲ ਕਰਦੇ ਨੇ, ਸਿਮਰਨ ਦੀ ਗੱਲ ਕਰਦੇ ਨੇ, ਔਰ ਜਦੋਂ ਗੁਰੂ ਗ੍ਰੰਥ ਸਾਹਿਬ ਤੇ ਗੁਰੂ ਨਾਨਕ ਸਾਹਿਬ ਜੀ ਦੀ ਗੱਲ ਕਰਦੇ ਨੇ, ਇਹ ਕੈਸਾ ਮਹਿਸੂਸ ਹੁੰਦਾ ਤੁਹਾਨੂੰ ਆਪਣੇ ਆਪ ਦੇ? ਬਹੁਤ ਵਧੀਆ, ਬਹੁਤ ਚੰਗਾ ਮਹਿਸੂਸ ਹੁੰਦਾ ਹੈ ਜਦੋਂ ਅਸੀਂ ਸੁਣਨੇ ਆ ਬਈ ਬਾਹਰ ਦੇ ਵਿਦੇਸ਼ੀ ਮੁਲਕਾਂ 'ਚ ਗੁਰੂ ਨਾਨਕ ਸਾਹਿਬ ਜੀ ਦੀਆਂ ਸਿੱਖਿਆਵਾਂ ਨਾਲ ਜੁੜ ਰਹੇ ਨੇ, ਸਿੱਖੀ ਦਾ ਪ੍ਰਚਾਰ ਪ੍ਰਸਾਰ ਹੋ ਰਿਹਾ ਹੈ। ਸੋ ਮੇਰੀ ਆਪ ਗੁਰੂ ਦੇ ਅੱਗੇ ਇਹ ਅਰਦਾਸ ਹੈ ਕਿ ਗੁਰੂ ਨਾਨਕ ਸਾਹਿਬ ਜੀ ਦੀਆਂ, ਗੁਰੂ ਗ੍ਰੰਥ ਸਾਹਿਬ ਜੀ ਦੀਆਂ ਸਿੱਖਿਆਵਾਂ ਵਿਸ਼ਵ ਦੇ ਹਰ ਕੋਨੇ ਤੱਕ ਜਾਵਣ, ਕਿਉਂਕਿ ਇਹ ਇੱਕ ਪੂਰੇ ਮਾਨਸ ਆਸੇ ਇਹ ਧਰਮ ਯੂਨੀਵਰਸਲ ਭਾਈਚਾਰਾ ਹੈ, ਯੂਨੀਵਰਸਲ ਬ੍ਰਦਰਹੁੱਡ ਹੈ। ਸੋ ਮੈਨੂੰ ਇਹ ਬਹੁਤ ਬੜਾ ਮਾਣ ਮਹਿਸੂਸ ਹੁੰਦਾ ਹੈ ਕਿ ਜਦੋਂ ਸਾਡੇ ਬਾਹਰ ਦੇ ਵਿਦੇਸ਼ੀ ਸਿੱਖ ਭੈਣ ਭਰਾ ਸਾਡੇ ਗੁਰੂ ਦੇ ਚਰਨੀ ਲੱਗ ਰਹੇ ਨੇ, ਗੁਰੂ ਗ੍ਰੰਥ ਸਾਹਿਬ ਨਾਲ ਜੁੜ ਰਹੇ ਨੇ, ਸੇਵਾ ਸਿਮਰਨ ਬਾਣੀ ਨਾਲ ਜੁੜ ਰਹੇ ਨੇ, ਤਾਂ ਇਹ ਇੱਕ ਅੰਦਰੋਂ ਬਹੁਤ ਅੱਛਾ ਮਹਿਸੂਸ ਵੀ ਹੁੰਦਾ ਹੈ। ਔਰ ਮੈਂ ਇਹੀ ਗੁਰੂ ਅੱਗੇ ਅਰਦਾਸ ਕਰਨਾ ਕਿ ਸਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ, ਗੁਰੂ ਨਾਨਕ ਸਾਹਿਬ ਜੀ ਦੀਆਂ ਸਿੱਖਿਆਵਾਂ ਪੂਰੇ ਵਿਸ਼ਵ 'ਚ ਕੋਨੇ 'ਚ ਜਾਵਣ। ਦੂਜੀ ਆਪ ਜੀ ਨੂੰ ਇਹ ਵੀ ਮੈਂ, ਕਿਉਂਕਿ ਸਮੇਂ ਥੋੜ੍ਹਾ ਹੈ, ਤੁਸੀਂ ਸਵਾਲ ਪੁੱਛਿਆ ਹੈ, ਮੈਂ ਇਹ ਵੀ ਚਾਹਾਂਗਾ ਕਿ ਸਾਡੇ ਸਿੱਖ ਭੈਣ ਭਰਾਵਾਂ ਨੂੰ ਇਹ ਵੀ ਸੋਚਣ ਦੀ ਲੋੜ ਹੈ ਕਿ ਜਿਵੇਂ ਹਰੀ ਸਿੰਘ ਖਾਲਸਾ ਕੋਸਟਾਰੀਕਾ 'ਚ ਹੈ, ਇੱਦਾਂ ਜਿੱਥੇ ਛੋਟੇ ਮੁਲਕ ਨੇ ਜਾਂ ਕੋਈ ਸੈਂਟਰਲ ਅਮਰੀਕਾ, ਸਾਊਥ ਅਮਰੀਕਾ ਜਾਂ ਹੋਰ ਜਿਹੜੀ ਜਗ੍ਹਾ ਜਿੱਥੇ ਅੱਜ ਲੋੜ ਹੈ ਗੁਰੂ ਨਾਨਕ ਸਾਹਿਬ ਦੀ ਸਿੱਖਿਆਵਾਂ ਦੀ, ਉੱਥੇ ਸਾਨੂੰ ਮਤਲਬ ਜਾ ਕੇ ਗੁਰੂ ਘਰ ਵੀ ਬਣਾਉਣੇ ਚਾਹੀਦੇ ਨੇ, ਸੰਗਤ ਨਾਲ ਵੀ ਮਿਲਣਾ ਚਾਹੀਦਾ ਹੈ, ਉੱਥੇ ਜਾ ਕੇ ਗੁਰੂ ਸਾਹਿਬ ਦਾ ਮੈਸੇਜ ਅਸੀਂ ਲੈ ਕੇ ਜਾਈਏ। ਮੈਂ ਤੇ ਖੁੱਲ੍ਹਾ ਸੱਦਾ ਦੇਣਾ ਆਪਣੇ ਭੈਣ ਭਰਾਵਾਂ ਨੂੰ, ਆਓ ਜੁੜੋ ਸਾਡੇ ਨਾਲ, ਸਿੱਖ ਧਰਮ ਯੂਨੀਵਰਸਲ ਨਾਲ ਜੁੜੋ, ਜਿੱਥੇ ਅਸੀਂ ਇਹ ਜਿਹੜੇ ਬਾਹਰ ਦੇ ਜਿਹੜੇ ਵਿਦੇਸ਼ੀ ਸਿੱਖ ਸਾਡੇ ਨਾਲ ਜੁੜੇ ਨੇ ਇਹਨਾਂ ਦੀ ਸੰਭਾਲ ਵੀ ਕਰ ਸਕੀਏ ਤੇ ਅੱਗੇ ਸਿੱਖੀ ਦਾ ਪ੍ਰਚਾਰ ਪ੍ਰਸਾਰ ਵੀ ਕਰ ਸਕੀਏ, ਅੱਗੇ ਸਿੱਖੀ ਫੈਲੇ। ਇਹੀ ਸਾਡੀ ਮਨੋਕਾਮਨਾ ਹੈ, ਇਹੀ ਸਾਡੀ ਅਰਦਾਸ ਹੈ, ਇਹੀ ਸਾਡਾ ਜਿਹੜਾ ਮਿਸ਼ਨ ਹੈ ਸਿੱਖ ਧਰਮ ਯੂਨੀਵਰਸਲ ਦਾ। ਇਹ ਮਿਸ਼ਨ ਯੋਗੀ ਹਰਭਜਨ ਸਿੰਘ ਜੀ ਦਾ ਸੀ ਕਿ ਗੁਰੂ ਨਾਨਕ ਸਾਹਿਬ ਜੀ ਦੀਆਂ ਸਿੱਖਿਆਵਾਂ ਪੂਰੇ ਵਿਸ਼ਵ 'ਚ ਹਰ ਕੋਨੇ ਤੱਕ ਜਾਵਣ। ਭਾਈ ਸਤਪਾਲ ਸਿੰਘ ਜੀ, ਇਸ ਤੋਂ ਪਹਿਲਾਂ ਕਿ ਮੈਂ ਤੁਹਾਡਾ ਧੰਨਵਾਦ ਕਰਾਂ, ਮੈਂ ਸਭ ਤੋਂ ਪਹਿਲਾਂ I want to thank Bhai Hari Singh Khalsa ji. You had spared some valuable time for us and our viewers, and really we are very thankful to you. You have given us your precious time for this interview. ਭਾਈ ਸਤਪਾਲ ਸਿੰਘ ਜੀ, ਤੁਹਾਡਾ ਵੀ ਬਹੁਤ ਧੰਨਵਾਦ ਹੈ, ਤੁਸੀਂ ਇਸ ਦੇ ਅੰਦਰ ਆਪਣਾ ਯੋਗਦਾਨ ਪਾਇਆ। ਔਰ ਇਹ ਇੱਕ ਮੋਤੀ ਨੇ ਜਿਹੜੇ ਮਾਲਾ 'ਚ ਅਸੀਂ ਪਰੋ ਕੇ ਸਾਰਿਆਂ ਨੂੰ ਗੁਰੂ ਨਾਨਕ ਦੀ ਵਿਚਾਰਧਾਰਾ ਦੇ ਨਾਲ ਜੋੜਨ ਦੇ ਵਾਸਤੇ ਉਪਰਾਲਾ ਕਰਦੇ ਹਾਂ। ਇੱਥੇ ਤੁਹਾਡਾ ਵੀ ਧੰਨਵਾਦ, ਔਰ ਬਹੁਤ ਜਿਹੜਾ ਧੰਨਵਾਦ ਕਰ ਰਿਹਾ ਭਾਈ ਹਰੀ ਸਿੰਘ ਖਾਲਸਾ ਜੀ ਦਾ। ਥੈਂਕ ਯੂ ਵੈਰੀ ਮਚ ਹਰੀ ਸਿੰਘ ਖਾਲਸਾ ਜੀ, ਔਰ ਤੁਹਾਡਾ ਵੀ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦਰਸ਼ਕੋ, ਅੱਜ ਸਾਡੇ ਨਾਲ ਭਾਈ ਹਰੀ ਸਿੰਘ ਜੀ ਖਾਲਸਾ ਜਿਹੜੇ ਕਿ ਕੋਸਟਾ ਰੀਕਾ ਤੋਂ ਜੁੜੇ ਸਨ, ਔਰ ਭਾਈ ਸਤਪਾਲ ਸਿੰਘ ਜੀ ਜਿਹੜੇ ਕਿ ਸਿੱਖ ਧਰਮ ਯੂਨੀਵਰਸਲ ਦੇ ਨਾਲ ਜੁੜੇ ਹੋਏ ਨੇ, ਔਰ ਉਹ ਆਪਣੀ ਜ਼ਿੰਦਗੀ ਦਾ ਜ਼ਿਆਦਾ ਸਮਾਂ ਗੁਰਮਤ ਪ੍ਰਚਾਰ ਤੇ ਗੁਰਮਤ ਸੇਵਾ ਵਿੱਚ ਲਾਇਆ ਹੋਇਆ ਹੈ, ਔਰ ਇਹੀ ਉਹਨਾਂ ਦੀ ਜ਼ਿੰਦਗੀ ਦਾ ਮਨੋਰਥ ਹੈ। ਅਗਰ ਤੁਹਾਡੇ ਕੋਲ ਵੀ, ਅਸੀਂ ਜਦੋਂ ਕਦੀ ਆਵਾਜ਼ ਮਾਰਦੇ ਹਾਂ, ਤੁਸੀਂ ਸਾਡੀ ਇਸ ਬੇਨਤੀ ਨੂੰ ਪ੍ਰਵਾਨ ਕਰਕੇ ਆਪਣੀ ਜ਼ਿੰਦਗੀ ਦੇ ਵਿੱਚੋਂ ਸਾਨੂੰ ਤਜਰਬਿਆਂ ਨਾਲ ਸਾਂਝ ਪਾਉਂਦੇ ਰਹਿੰਦੇ ਹੋ। ਤੋ ਦਰਸ਼ਕੋ, ਅੱਜ ਅਸੀਂ ਇਜਾਜ਼ਤ ਲੈ ਰਹੇ ਹਾਂ, ਜਿੱਥੇ ਅਸੀਂ ਆਪਣੇ ਸਾਡੇ ਗੈਸਟ ਕੋਲੋਂ ਇਜਾਜ਼ਤ ਲਈ ਹੈ, ਉਦੋਂ ਤੁਹਾਡੇ ਕੋਲੋਂ ਵੀ ਅਸੀਂ ਇਜਾਜ਼ਤ ਲੈ ਰਹੇ ਹਾਂ। ਫਿਰ ਮਿਲਾਂਗੇ ਅਗਲੇ ਇੰਟਰਵਿਊ ਦੇ ਵਿਚਕਾਰ ਇੱਕ ਨਵੇਂ ਮਹਿਮਾਨ ਦੇ ਨਾਲ। ਤਦ ਤੱਕ ਦਿਓ ਇਜਾਜ਼ਤ। ਚੜ੍ਹਦੀ ਕਲਾ ਟਾਈਮ ਟੀਵੀ ਦੇ ਉੱਤੇ ਦੁਨੀਆ ਭਰ ਦੀਆਂ ਖਬਰਾਂ ਤੇ ਹੋਰ ਪ੍ਰੋਗਰਾਮਾਂ ਲਈ ਇੱਦਾਂ ਹੀ ਨਿਰੰਤਰ ਜੁੜੇ ਰਹੋ, ਔਰ ਆਪਣਾ ਪਿਆਰ ਤੇ ਅਸੀਸਾਂ ਦਿੰਦੇ ਰਹੋ। ਆਪਣਾ ਧਿਆਨ ਰੱਖਿਓ। ਰੱਬ ਰਾਖਾ, ਰੱਬ ਰਾਖਾ, ਰੱਬ ਰਾਖਾ। ਕਰੀਏ ਦਿਲ ਦੀਆਂ ਗੱਲਾਂ, ਦਿਲ ਦੀਆਂ ਗੱਲਾਂ, ਦਿਲ ਦੀਆਂ ਗੱਲਾਂ।